मोहरे बन गए। एक ऐसे सिस्टम दे जिदे च दरारा भी ने तिड़िया होया भी है। इट्स अ क्रम्बलिंग सिस्टम, इट इज अ क्रम्बलिंग सिस्टम। और इस सिस्टम के खिलाफ ही मैं लड़ता रहा। देखो सब तो वड्डी गल है कि ओरिजिनल एफ आई आर दे विच खैरा साहब का ना है। ये बहुत वड्डी गल है कि एफ आई आर दे विच बंदे का ना ही नहीं और 9-10 साल तो तलवार उहदे सिर ते लटकदी है। चार सरकारां ने वख-वख तरीके नाल बाह मरोड़ी। नंबर 2 चलान नहीं पेश होया। अज तक तुसीं देख लो कि इस केस नूं 2015 दा केस, उसे केस नूं वरत्या सारे, ठीक है, ठीक है। 8-9 सालां दे विच कोई चलान नहीं पेश होया। तीजी चीज जिहड़ी सजा देण लई या किसे नूं दोषी ठहराउण लई बड़ी जरूरी है, वह है कोई रिकवरी नहीं। तुसीं कोई रिकवरी नहीं है, ठीक है कि नहीं। हुण जिमनी च नाम पाता और एक ऐसे बंदे नूं लिया रहे है, उहदा नाम है कश्मीर सिंह बिल्ला। ये बड़ा कुख्यात ड्रग पैटर्नर है जिहड़ा अमृतसर दी जेल दे विच कस्टडी च है। हुण उहनूं लिया रहे ने दो बंदिआं कोलों, कहिंदे जी उदों हैरोइन रिकवर होई सी और उस बंदे नूं प्रोडक्शन वारंट ते लिया रहे ने। भी भाई जे कुछ रिकवरी हुई सी 2015 च कर दे, फड़ लैंदे देन दे अंदर। 2015 तो अज जागे हो, 4 एफ आई आर हुई उत्ते बिल्ले ते सुखपाल खैरे ते। बिल्ले ते तां 25-30 ने। अच्छा जी, जदों मैं किसे नूं कुख्यात कहूंगा तां इसे करके कहूंगा भी उदों पता नहीं किन्नियां ने 23 परचे जी, 23-24 परचे है। समझ रहे हो गल। मैं होर गल कर रहा, मैं ये कहना कि चार सरकारां 2015 दे विच अकाली सरकार दे विच ये गल उभर के आई बाहर कि जी कालां डिटेक्ट हुई गुरदेव सिंह नाल। अच्छा हुण कालां दे बेस ते ही करी जांदे, कोई एविडेंस ही नहीं, ठीक है। वह दबकी गल, वह दबी उदों खैरा साहब ना तो LOP सी ना MLA सी, ठीक है। उस तो बाद 2015 आ गई। 2015 ਦੇ ਵਿੱਚ ਵਿਟਨੈਸ ਰੀਕਾਲ ਹੋਏ, ਗਵਾਹ ਰੀਕਾਲ ਹੋਏ, ਰੀ ਐਗਜ਼ਾਮਿਨ ਹੋਏ। ਤੁਸੀਂ ਦੇਖੋ ਕਿੱਡੇ ਔਰ ਉਹਨਾਂ ਨੂੰ ਫੇਰ ਯਾਦ ਆਇਆ 2 ਸਾਲ ਬਾਅਦ। ਉਹਨਾਂ ਚਿੱਠੀ 'ਚ ਲਿਖ ਕੇ ਦਿੱਤਾ ਵੀ ਇਹ ਤਾਂ ਕਿੰਗ ਪਿੰਨ ਸੀ। ਵੀ ਭਾਈ ਕਿੰਗ ਪਿੰਨ 2015 'ਚ ਤੁਹਾਨੂੰ ਯਾਦ ਹੀ ਨਹੀਂ ਸੀ, 2017 'ਚ ਯਾਦ ਆਇਆ ਜਦੋਂ ਸਰਕਾਰ ਦਾ ਦਬਾਅ ਪਿਆ। ਹਾਂਜੀ ਉਦੋਂ ਮਾਈਨਿੰਗ ਮੂਨਿੰਗ ਦੀ ਗੱਲ ਚੱਲਦੀ ਸੀ। ਮੈਂ ਦੇਖੋ ਕਿਸੇ ਦਾ ਇੰਡੀਵਿਜੁਅਲ ਨਾਂ ਨਹੀਂ ਲੈਣਾ ਚਾਹੁੰਦਾ, ਸਭ ਸਿਆਣੇ ਨੇ, ਸਮਝੋ। लो जी जिदन गुरदेव सिंह नूं सजा हुंदी उदन इहदा नाम ऐड कर दिंदे, ठीक है। सुप्रीम कोर्ट स्टे कर दिंदा। इह कदे होया नहीं अज तक भी विटनेस रिकॉल होए होण, री एग्जामिन होए होण। कांग्रेस दी सरकार सी, ठीक है जी, ते मुख्यमंत्री साडा उह सी जिहदे तार कित्थे जुड़े तुहानूं पता ही है। मैं तां कहा 78 MLA सी असीं, साडा मुख्यमंत्री BJP दा। तीजा फिर ED चुके लई उसे केस च। अज गवर्नर साहब साथ दे रहे, मैं बड़ा शुक्र गुजार हाँ, पर की उदो चक्की नहीं सी ED ने नहीं चक्या है जी। की कहने 3.5 करोड़ रुपया जवाब दो जी, थोड़ी वाइफ ने हिसाब लिखा वो ड्रग बनी। मतलब एक सिस्टम है जहा। और ये मैं थोनू तुहाडे राही कि मैं पंजाब च नहीं सारे हिंदुस्तान च स्नेहा भेजा। एक सिस्टम यह जहा जो लैगिस्लेचर की गर्मियां खत्म कर रहा, जड़ा असंविधानिक तौर दे उत्ते लोकां दे 2 लाख बंदिया का चुनिया नुमाइंदा उन्हों जलील करके उसकी बांह मरोड़ के उत्ते दबाव पाने का यह जुर्म कर रहा है सिस्टम। भाई वह 2 लाख बंदे का नुमाइंदा जिहदा दर्जा चीफ सैकटरी वर्गा, ओनू एक थानेदार जिहड़ा है ना नहीं लिखा पता नहीं कित्थों आया, उहदा बांह फड़ रहा उहदी बांह फड़ के कहिंदा चलो यह तिरस्कार थोनू लगता है सुखपाल खैरे का ना? यह तिरस्कार 2 लाख बंदियां दा जिन्हां ने उहनू चुनिया। यह लैगिस्लेचर कानून बनाउण लई है
ਇਹਦੀ ਇੰਨੀ ਦੁਰਵਰਤੋਂ ਹੋ ਚੁੱਕੀ, ਇੰਨਾ ਕੁ ਦਬਾਅ ਪੈ ਚੁੱਕਿਆ, 323 ਚੰਦਰ ਦੇ ਦਿਓ ਭਾਈ, ਹੌਲਦਾਰ ਹਾਜ਼ਰ ਜ਼ਮਾਨਤ ਦਿੰਦਾ ਹੈ, ਦੇ ਦਿਓ, ਸਮਝ ਨਹੀਂ, ਫਿਰ ਝੁਕਾ ਲੈਂਦੇ ਆ, ਠੀਕ ਹੈ ਕਿ ਨਹੀਂ, ਏਅਰਪੋਰਟਾਂ ਤੇ ਖੜਾ ਲੈਂਦੇ ਆ, ਉੱਥੇ ਜੁਆਇਨ ਕਰਾਉਂਦੇ ਆ, ਨਹੀਂ ਕਰਾਉਂਦੇ, ਟਾਈਮਿੰਗ ਹੁਣ ਹੁਣ ਤੁਸੀਂ ਦੇਖੋ ਟਾਈਮਿੰਗ ਜਿਹੜੀ, ਕਿਸ ਤਰ੍ਹਾਂ ਰਾਘਵ ਚੱਡੇ ਦੇ ਵਿਆਹ ਤੇ ਜਾ ਕੇ ਖਹਿਰਾ ਸਾਹਿਬ ਨੇ ਕਾਂਗਰਸ ਜੁਆਇਨ, ਠੀਕ ਹੈ, ਉਹ ਤੋਂ ਬਾਅਦ 4 FIR, ਇਹੀ ਚੀਫ ਮਿਨਿਸਟਰ ਉਦੋਂ ਕਹਿੰਦਾ ਯਾਰ ਕੋਈ ਉਹੀ ਨਹੀਂ ਹੈ, ਐਵੀਡੈਂਸ ਹੀ ਹੈ ਨਹੀਂ, ਇਹ ਤੇ ਬਦਲਾਖੋਰੀ ਹੈ, ਤੇ ਅੱਜ ਐ ਰੰਗ ਬਦਲਿਆ, ਐ ਉਲਟੇ ਬੇਪੈਂਦੀ ਦਾ ਲੋਟਾ ਉਲਟਾ ਹੁੰਦਾ, ਪਤਾ ਨਹੀਂ ਲੱਗਦਾ ਕਿੱਧਰ ਮੁੜ ਗਏ, ਹੈ ਜੀ, ਪਰਿਸਥਿਤੀਆਂ ਬਦਲ ਗਈਆਂ, ਲੋਕ ਬਦਲ ਗਏ, ਜਿਹੜੇ ਉਦੋਂ ਕਹਿੰਦੇ ਉਹਨੇ ਅੰਦਰ ਤੇ ਉਹ ਕਈ ਆਂਸੂ ਵਹਾਉਂਦੇ ਆ, ਉਹਨੂੰ ਕਹਿੰਦੇ ਮਗਰ ਮੱਛ ਦੇ ਆਂਸੂ, ਮੈਂ ਬੋਲਣ ਦੇ, ਮੈਨੂੰ ਮੇਰਾ ਕਹਿਣ ਦਾ ਮਤਲਬ ਕੀ, ਮੇਰਾ ਕਹਿਣ ਦਾ ਮਤਲਬ ਹੈ ਕਿ ਲੈਜਿਸਲੇਚਰ ਦੀ ਗਰਮਾ ਇਸ ਕੁਰੀਤੀਆਂ ਵਾਲੇ ਸਿਸਟਮ ਨੇ ਘਟਾ ਦਿੱਤੀ, ਕੰਪਰੋਮਾਈਜ਼ ਕਰਾਤੇ ਲੋਕ, ਜਿਹੜੇ ਸੱਚੇ ਲੋਕਾਂ ਦੀ ਆਵਾਜ਼ ਚੁੱਕਦੇ ਹੋ, ਉਹਨਾਂ ਦੇ ਤਲਵਾਰ ਬਣਾ ਕੇ ਦਬਾਅ ਲਟਕਾ ਤਾ, ਪਰਿਵਾਰਾਂ ਤੱਕ ਗੱਲ ਪਹੁੰਚ ਗਈ, ਸਮਝ ਨਹੀਂ, ਬਾਹਾਂ ਮਰੂੜੀਆਂ ਗਈਆਂ, ਤੁਹਾਨੂੰ ਲੱਗਦਾ ਵੀ ਲੈਜਿਸਲੇਚਰ ਦਾ ਦਰਜਾ ਇੰਨਾ ਛੋਟਾ ਕਿ ਕਿਸੇ 2 ਲੱਖ ਬੰਦੇ ਦੇ, ਕਿਤੇ MP ਹੈ 15 ਲੱਖ ਬੰਦੇ ਦਾ ਨੁਮਾਇੰਦਾ, ਉਹਨੂੰ ਤੁਸੀਂ ਜਲੀਲ ਕਰੋਗੇ, ਫਿਰ ਕਿੱਥੇ ਰਹਿ ਗਈ ਲੋਕਾਂ ਦੀ ਤਾਕਤ, ਮੈਂ ਪੁੱਛਦਾ ਜਦੋਂ ਤੁਸੀਂ ਲੈਜਿਸਲੇਚਰ ਦੀ ਇੱਜ਼ਤ ਨਹੀਂ ਕਰ ਸਕਦੇ, ਉਹਨਾਂ ਦੀ ਇੱਜ਼ਤ ਨਹੀਂ ਕਰ ਸਕਦੇ ਜਿਹਨਾਂ ਕਾਨੂੰਨ ਬਣਾਇਆ, ਤੇ ਫਿਰ ਮੈਨੂੰ ਦੱਸੋ ਲੋਕਾਂ ਦੀ ਤਾਕਤ ਕਿੱਥੇ ਰਹਿ ਗਈ, ਲੋਕਾਂ ਨੇ ਤਾਕਤ ਦਿੱਤੀ ਸੀ ਵੀ ਇਹ ਤਾਕਤ ਸਾਨੂੰ ਵਾਪਸ ਆਊ, ਤੁਸੀਂ ਲੋਕਾਂ ਤੱਕ ਕਿਹੜੀ ਵਾਪਸ ਆਉਣੀ ਹੈ, ਤੁਸੀਂ ਤਾਂ ਲੋਕਾਂ ਦੇ ਚੁਣੇ ਨੁਮਾਇੰਦੇ ਕਟਪੁਤਲੀਆਂ ਬਣਾ ਲਏ, ਵੀ ਤੁਹਾਡਾ ਰਾਗ ਗਾਵੇ ਜਿਹੜਾ ਸਰਕਾਰ ਦੇ ਹੱਕ ਚ ਹੈ ਉਹ ਵਧੀਆ, ਠੀਕ ਹੈ, ਜਿਹੜਾ ਸਰਕਾਰ ਦੇ ਖਿਲਾਫ ਬੋਲੇ ਨਾ ਉਹਦੇ ਕੇਸ ਰਾਤਾਂ ਦੇ ਹਨੇਰਿਆਂ ਚ ਖਤਮ ਕਰ ਦਿਓ, ਗੋਡੇ ਲਾ ਗਿਆ ਠੀਕ ਹੈ, ਜਿਹੜਾ ਪੰਜਾਬ ਦੇ ਖਾਤਰ ਲੜਦਾ ਹੈ ਉਹਨੂੰ ਝੂਠਾ ਟੰਗ ਦਿਓ, ਤੁਹਾਨੂੰ ਲੱਗਦਾ ਲੋਕਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ, ਇਹ ਗੱਲ ਹੋ ਗਈ, ਹੋਰ ਕੋਈ ਮੁੱਦਾ ਬਹੁਤ ਖੜੇ ਕੀਤੇ ਜਾਂਦੇ ਆ ਜਿਨ੍ਹਾਂ ਦਾ ਵਜੂਦ ਹੀ ਕੋਈ ਨਹੀਂ ਅੱਜ ਦੀ ਡੇਟ ਦੇ ਵਿੱਚ, ਹੁਣ SYL ਕਰ ਲਈ, ਮੈਨੂੰ ਇੱਕ ਗੱਲ ਦੱਸੋ, ਜਦੋਂ ਪਾਣੀ ਹੈ ਨੀ ਤਾਂ ਨਹਿਰ ਕਿੱਥੋਂ ਚੱਲੂ, ਮੈਨੂੰ ਕੋਈ ਸਮਝਾ ਦੇ, ਚਲੋ ਐਂ ਕਰੋ ਐਂ ਸਮਝਾ ਦੇ ਮੈਨੂੰ ਕੋਈ, ਉਹ ਜਦ ਪਾਣੀ ਹੈ ਨੀ ਨਹਿਰ ਕਿੱਥੋਂ ਚੱਲੂ, ਮੈਨੂੰ ਸਮਝਾ ਦੇ, ਕੋਈ ਸਮਝਾ ਦੇ, ਫਿਰ ਮੈਨੂੰ ਇਹ ਸਮਝਾ ਦੇ ਵੀ ਗੈਰਤਮੰਦ ਪੰਜਾਬੀ ਜਿਹੜੇ ਆਪਣੇ ਵਤਨ ਦੀ ਮਿੱਟੀ ਨੂੰ ਮਾਣ ਸਮਝਦੇ, ਜਿਹਨਾਂ ਨੇ ਸਭ ਤੋਂ ਵੱਧ ਦੇਸ਼ ਨੂੰ ਆਜ਼ਾਦ ਕਰਾਉਣ ਨੂੰ ਬਲਿਦਾਨ ਦਿੱਤਾ, ਜਿਹੜੇ ਢਾਲ ਨੇ, ਜਿਹਨਾਂ ਗ੍ਰੀਨ ਰੈਵੋਲਿਊਸ਼ਨ ਵਾਈਟ ਰੈਵੋਲਿਊਸ਼ਨ, ਤੁਹਾਨੂੰ ਲੱਗਦਾ ਕਿ ਆਪਣੀ ਪਛਾਣ ਖੋ ਦੇਣਗੇ ਉਹ, ਪੰਜ ਦਰਿਆਵਾਂ ਦਾ ਪੰਜ ਆਬ ਕੀ ਹੈ, ਪੰਜ ਦਰਿਆ, ਪੰਜਾਬ 2.5 ਰਹਿ ਗਏ, ਮਹਾਰਾਜਾ ਰਣਜੀਤ ਸਿੰਘ ਦਾ ਸੂਬਾ ਸੂਬੀ ਬਣਾ ਦੀ, ਇਹਨੇ ਬਣਾਈ, ਇਹਦੇ ਪਿੱਛੇ ਕੀ ਬਣਸ਼ਾ ਸੀ, ਠੀਕ ਹੈ, ਜਿਹੜੇ ਉਹ 2.5 ਰਹਿ ਗਏ ਉਹਨਾਂ 'ਚ ਪਾਣੀ ਹੈ ਨਹੀਂ, ਤੇ ਮੈਨੂੰ ਇਹ ਦੱਸਣ ਪੰਜਾਬੀ ਭਾਵਾਂ 2% ਹੋਣ, ਉਹਨਾਂ ਦਾ ਬੋਲਬਾਲਾ 80% ਵਰਗੇ ਆਉਂਦਾ, ਇਸ ਕਰਕੇ ਦੁਨੀਆ ਕੰਬਦੀ ਹੈ, ਛੱਡਿਆ ਕੋਈ ਨਹੀਂ, ਮੱਸੇ ਰੰਗੜ ਨਹੀਂ ਛੱਡੇ, ਅਹਿਮ ਸ਼ਾਹ ਅਬਦਾਲੀ ਨਹੀਂ ਛੱਡੇ, ਤੇ ਕਿਹੜੇ ਬਚਨੇ ਆ ਕੀ ਰਹੇ ਨਾ ਕੋ, ਜਿਹੜਾ ਸਿਕਿਓਰ ਹੋਊਗਾ ਉਹ ਖੜਾ ਰਹੂਗਾ, ਕਿਉਂ ਕਹਿਣਾ, ਇੱਕ ਮਿੰਟ ਕਿਉਂ ਕਹਿਣਾ ਭਾਈ, ਕਿਉਂ ਕਹਿਣਾ, ਤੁਸੀਂ ਇਹ ਦੇਖੋ ਕਿਸਾਨ ਅੰਦੋਲਨ ਹੋਇਆ, ਮੈਂ ਕਿੰਨੇ ਕੁ ਬੰਦੇ ਹੋਣਗੇ, ਤੁਹਾਨੂੰ ਪੁੱਛਾ, ਤੁਹਾਨੂੰ ਤਾਂ ਪ੍ਰੈਸ ਵਾਲਿਆਂ ਤੋਂ ਪੁੱਛਦਾ ਹੀ ਨਹੀਂ, ਕਿੰਨੇ ਕੁ ਬੰਦੇ ਹੋਣਗੇ ਉੱਥੇ ਪੰਜਾਬੀ ਜਿਹੜੇ ਬੈਠੇ ਸੀ,
ਕਿੰਨੇ ਕੁ ਬੰਦੇ ਹੋਣੇ 50,000 ਲੱਖ ਠੀਕ ਹੈ ਵਿਚਾਰੇ ਆਣੇ ਵਾਲੇ ਵੀ ਇਹ ਇਹ ਜੁੜੇ ਹੋਏ ਬੰਦਿਆਂ ਨੂੰ ਦੇਖ ਨਹੀਂ ਸਕਦੇ ਠੀਕ ਹੈ ਨਹੀਂ ਵਿੱਚ ਹਰਿਆਣੇ ਵਾਲੇ ਜੇ ਉਹਨਾਂ ਨੇ ਸੈਂਟਰ ਦੀਆਂ ਸਰਕਾਰ ਦੀਆਂ ਗੋਡਨੀਆਂ ਲਵਾਤੀਆਂ ਤੇ ਇੱਕ ਨੈਸ਼ਨਲ ਲਾਅ ਰਿਪੀਲ ਕਰਾ ਲਿਆ ਤੇ ਤੁਹਾਨੂੰ ਲੱਗਦਾ ਵੀ ਆਪਣੇ ਦਰਿਆਵਾਂ ਦਾ ਪਾਣੀ ਦੇ ਦੇਣਗੇ ਤੇ ਫਿਰ ਮੈਨੂੰ ਇੱਕ ਗੱਲ ਦੱਸ ਫਿਰ ਐਵੇਂ ਕ੍ਰੈਡਿਟ ਕਾਹਦੇ ਲਈ ਖੱਟੀ ਜਾਂਦੇ ਹੋ ਪਾਣੀ ਸਾਡਾ ਹੈ ਜੀ ਪਾਣੀ ਸਾਡਾ ਪੰਜਾਬ ਸਾਡਾ ਪਾਣੀ ਹੈ ਨੀ ਦੇਣਾ ਕਿਹਨੇ ਆ ਗੱਲ ਨੂੰ ਸਮਝੋ ਮੈਂ ਤਾਂ ਦੇਖੋ ਪੋਤੜੇ ਖੋਲਦਾ ਜਿਵੇਂ ਪਿਆਜ ਦੀਆਂ ਪਰਤਾਂ ਖੁੱਲਦੀਆਂ ਨਾ ਉਦਾਂ ਖੁੱਲਦਾ ਸਾਰਾ ਕੁਝ ਸਮਝਿਆ ਨਾ ਅਖੀਰ ਦੇ ਵਿੱਚ ਮੁੱਦਾ ਇਹ ਹੈ ਕਿ ਪੰਜਾਬ ਦੇ ਲੋਕਾਂ ਦੀ ਇਨਕਮ ਕੌਣ ਖਾਏ ਜਿਹੜੇ ਪੈਸੇ ਪੰਜਾਬ ਦੇ ਲੋਕਾਂ ਤੇ ਲੱਗਣੇ ਸੀ ਉਹ ਕਿਉਂ ਨਹੀਂ ਲੱਗਦੇ ਤੇ ਸਰਕਾਰ ਕਰਜ਼ਿਆਂ ਨਾਲ ਕਿਉਂ ਚੱਲਦੀ ਇਹ ਸਾਲਾਂ ਤੋਂ ਉੱਥੇ ਹੀ ਖੜਾ ਨਵਜੋਤ ਸਿੰਘ ਸਿੱਧੂ ਉੱਥੇ ਖੜਾ ਖਰਜੋ ਤੇ ਇਹ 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 ਵੀ ਹੋ ਸਕਦਾ ਵੀ ਜਿਹੜੇ ਹੁਣ ਇਹ ਇਵੈਂਟ ਹੋਏ ਆ ਤੇ ਦਰਾਰ ਪਾਉਣ ਲਈ ਹੋਣ ਇੰਨੀ ਸੌਖੀਆਂ ਨਹੀਂ ਪੈਂਦੀਆਂ ਦਰਾਰਾਂ ਇਹ ਜਦੋਂ ਪੋਤੜੇ ਖੁੱਲਦੇ ਆ ਨਾ ਲੋਕ ਸਮਝ ਜਾਂਦੇ ਆ ਫਿਰ ਇੰਨੀਆਂ ਸੌਖੀਆਂ ਨਹੀਂ ਹੋ ਸਕਦਾ ਘਬਰਾਹਟ ਹੋਵੇ ਹੋ ਸਕਦਾ ਸਰਵੇ ਦੱਸਦੇ ਹੋਣ ਵੀ ਕੰਮ ਖਰਾਬ ਹੈ ਹੋ ਸਕਦਾ ਧੁਰਕੂ ਲੱਗੀ ਹੋਵੇ ਇਸ ਕਰਕੇ ਇਸ ਹਾਈਕਮਾਂਡ ਤੇ ਛੱਡੀਏ ਔਰ ਇਹ ਜਿਹੜੀਆਂ ਅੰਦਰਲੀਆਂ ਸਾਜ਼ਿਸ਼ਾਂ ਨੇ ਮੈਂ ਤਾਂ ਇਹਨਾਂ ਨੂੰ ਬੇਨਕਾਬ ਕਰਦਾ ਇਹ ਹੈਗੇ ਨੇ ਛੁਪੇ ਰੁਸਤਮ ਛੁਪੇ ਰੁਸਤਮ ਹਮ ਤੋਂ ਛੁਪੇ ਰੁਸਤਮ ਹੈ ਅੰਦਰੋਂ ਹੀ ਅੰਦਰੋਂ ਕਰਨਾ ਕੁਛ ਤੇ ਫਿਰ ਦਿਖਾਉਣਾ ਕੁਛ ਹੈ ਕੁਛ ਸਪਰੇਟਾ ਦੁੱਧ ਕਈ ਵਾਰ ਨਾ ਮਾਰਕੀਟ 'ਚ ਇਹ ਦੁੱਧ ਦੇ ਭਾਅ ਵੇਚ ਜਾਂਦੇ ਆ ਨਹੀਂ ਵਿਕਣਾ ਲੋਕ ਸਮਝ ਲੋਕ ਅਵੇਅਰ ਹੋ ਗਏ ਇਸ ਕਰਕੇ ਇਸ ਸਿਸਟਮ ਦੇ ਖਿਲਾਫ ਬੋਲਦਾ ਇਸ ਅਸੀਂ ਭਾਈ ਪਾਪੀ ਨਹੀਂ ਮਾਰਨੇ ਪਾਪ ਮਾਰਦੇ ਹਾਂ ਕਿਹੋ ਸਿਸਟਮ ਸਿਰਜੀਏ ਇਹੀ ਸਿਸਟਮ ਸਿਰਜਣ ਆਏ ਸੀ ਭਗਵੰਤ ਜੀ ਛੋਟਾ ਭਰਾ ਮੇਰਾ ਮੈਂ ਉਹਦੇ ਕੋਲ ਲੈ ਕੇ ਗਿਆ ਅੱਜ ਵੀ ਮੈਂ ਉਹਨੂੰ ਸਿਸਟਮ ਦੀ ਗੱਲ ਕਰਦਾ ਸਿਸਟਮ ਬਦਲ ਜਾ ਜਾ ਕਰ ਨਹੀਂ ਬਦਲੇਗਾ ਸਵਾਲ ਜਿੱਥੇ ਮਰਜ਼ੀ ਸਿੱਟ ਦੇ ਜੇਲ੍ਹ ਸਿੱਟ ਸਾਡੇ ਕੋਲ ਖੋਣ ਨੂੰ ਹੈ ਕੀ ਮਿੱਤਰਾ ਅਕਾਊਂਟ ਬੰਦ ਫਲਾਨਾ ਧਮਕਾਨਾ ਜੋ ਕਰਨਾ ਕਰੋ ਜਿੰਨੇ ਜੋ ਕਰਨਾ ਕਰੋ ਪੰਜਾਬ ਨਾਲ ਇਸ਼ਕ ਹੈ ਇਸ਼ਕ ਨਿਭਾ ਦੇ ਗਠਜੋੜ ਤੇ ਸਾਫ਼ ਕਰ ਦਿਓ ਇੱਕ ਪਾਸੇ ਰੰਧਾਵਾ ਕਹਿੰਦੇ ਨੇ ਅਸੀਂ ਨਹੀਂ ਕਰਨਾ ਤੁਸੀਂ ਕਹਿੰਦੇ ਹੋ ਕਰਨਾ ਕੀ ਪੰਜਾਬ ਕਾਂਗਰਸ ਨੂੰ ਕਲੀਅਰ ਕਰਨਾ ਜਿਹੜਾ ਮੀਟਿੰਗ ਬੁਲਾ ਕੇ ਕੁਝ ਕਲੀਅਰ ਕਰਨਾ ਚਾਹੀਦਾ ਮਿੱਤਰ ਪਿਆਰੇ ਪੰਜਾਬ ਕਾਂਗਰਸ ਦੀ ਹਾਈਕਮਾਨ ਜੇ ਪੈਦਾ ਆਪਣੀ ਔਕਾਤ ਭੁੱਲ ਗਏ ਨਾ ਤੇ ਕੁਛ ਲੈ ਜਾਓ ਸ਼ਤਰੰਜ ਦੀ ਵਿਸ਼ਾਖ ਵਿਸ਼ੂ ਜੀ ਦੇਖੀ ਮੈਂ ਤੈਨੂੰ ਕਿਹਾ ਨਾ ਮੈਂ ਇੰਡੀਵਿਜੁਅਲ ਤੇ ਕਦੇ ਗੱਲ ਨਹੀਂ ਕਰਦਾ ਸ਼ਤਰੰਜ ਦੀ ਵਿਸ਼ਾਖ ਵਿਸ਼ੀ ਹੋਵੇ ਨਾ ਪਿਆਦਾ ਆਪਦੀ ਔਕਾਤ ਭੁੱਲ ਗਏ ਕੁਛ ਲੈ ਜਾਣਾ ਹਾਈਕਮਾਂਡ ਫੈਸਲਾ ਕਰੇਗੀ ਔਰ ਜੋ ਹਾਈਕਮਾਂਡ ਫੈਸਲਾ ਕਰੇਗੀ ਨਵਜੋਤ ਸਿੰਘ ਸਿੱਧੂ ਨਾਮਕ ਇਹ ਵਰਕਰ ਕਾਂਗਰਸ ਦਾ ਔਰ ਸਿਪਾਹੀ ਉਸ ਗੱਲ ਨੂੰ ਮੰਨੇ ਰੰਧਾਵਾ ਕਿਉਂ